गुड मॉर्निंग स्टूडेंट्स, वंस अगेन वेलकम टू माय यूट्यूब चैनल। अज का जो सैशन है इस दे विच असी गल करांगे ग्रामर पार्ट दे विच आर्टिकल्स दी, वी आर्टिकल हुंदे की ने, आर्टिकल कित्थे यूज़ किए जाते हैं, तो असी आर्टिकल्स नूं किद्दां डिफरेंशिएट करते हैं। विदाउट वेस्टिंग एनी टाइम आई एम स्टार्ट दिस सैशन। सैशन शुरू करन दे सार सानूं सब तो पहला आर्टिकल्स की डेफिनेशन के उत्ते चलते हैं। वी वट डू यू मीन बाय दी आर आर्टिकल्स, है ना। आर्टिकल इज़ दी अ वर्ड्स विच डिफाइंस दी अ नाउन, दी आर्टिकल्स आर डिटर्मिनर एंड नॉट टू दी एडजेक्टिव्स बिकॉज देयर आर ऑलवेज प्लेस्ड ओनली बिफोर टू दी नाउन एंड एडजेक्टिव, हाउ एवर कैन बी अ प्लेस बिफोर और आफ्टर दी नाउन। कहते भी जोड़ा आर्टिकल जोड़ा वर्ड आ एक डिफाइन करता नाउन, एक ही है एक डिटर्मिनर होंगे आ जिहड़े कि इन्हां नूं नॉट एडजेक्टिव, इन्हां नूं विशेषता नहीं दसते, पर फिर भी ये की आ ओनली प्लेस बिफोर किंदा नाउन तो पहला आउणगे ते एडजेक्टिव तो भी पहला आउणगे, ये कदे भी उन्हां दी प्लेस नाउन तो पिछे नहीं हो सकदी। आर्टिकल विल टैल दी रीडर वैदर वी आर टू वी आर रैफरिंग टू दी जनरल और स्पैसीफिक थिंग्स। कहिंदे जिहड़े आर्टिकल्स हुंदे आ उह रीडर्स नूं दसदे आ भी असीं किस चीज़ दे बारे गल कर रहे हैं, जनरली गल कर रहे हैं कि जां किसी विशेष मते दे उत्ते गल करदे आ। उह दो टाइप्स दे हुंदे आ, डेफिनेट ते इनडेफिनेट। नैक्सट है टाइप ऑफ आर्टिकल्स। एवरी वन नो दैट वी आर आर्टिकल हैज़ बीन क्लासीफाइड इन टू दी टू पार्ट्स विच इज़ डेफिनेट आर्टिकल द इनडेफिनेट आर्टिकल ए एन। फर्स्ट इज डेफिनेट आर्टिकल दी अ वर्ड द इज़ यूज एज ए डेफिनेट आर्टिकल, द रेफर्स टू डायरेक्टली टू दी अ स्पेसिफिक नाउन और अ ग्रुप ऑफ नाउन। इट मीन्स दी अ डेफिनेट आर्टिकल इज़ यूज टू रेफर्स दी अ नाउन परसन थिंक एक्सेट्रा। भी जोड़ा वर्ड द वा उन्होंने डेफिनेट आर्टिकल कहा जाता, इनू ता कहा जाता क्योंकि किसी विशेष नाउन जां उहदे ग्रुप ऑफ नाउन दे बारे उहनूं दसदी आ। इट मीनस भी जिहड़ा इह डेफिक इह सानूं डिफिकल्ट जिहड़े आर्टिकल्स हुंदे आ जिहड़े नाउन होणगे किसे परसन जां जगह उहनां बारे दसदी आ। दैट हैज़ ऑलरेडी बीन मैनशन, भी जिहड़े ईजली मैनशन हुंदे आ। द इज़ यूज इन दी अ सेंटेंस वैन वी आर टॉकिंग अबाउट अ परसन और अ थिंक दैट इज़ नोन टू दी बोथ ऑफ राइटर एंड दियर रीडर्स। कहते सानू सेंटेंस के दसदा वा भी असी किस परसन या चीज़ बारे गल कर रहे हैं, वो की आ बोथ ने राइटर आ या रीडर आ। नैक्सट है यदि कुछ एग्जाम्पल्स ने, थैंक्स यू फॉर एडवाइजिंग टू गिव मी द डॉग इज़ वैरी फ्रेंडली। कहते जोड़ा फस्ट सेंटेंस आ जो तुम हम देखो तो वो की आ, थैंक यू फॉर द एडवाइस, इतने द वर्ड यूज़ किया गया, तो द डॉग ए डॉग की है एक डेफिनेट थिंक आ, तो करके इतने यूज़ किया गया। द एडवाइस की एक विशेषता दस दी है, जी मैंने एडवाइस दी मैं वो थैंक्स करता हाँ। दी आर डेफिनेट द डेफिनेट आर्टिकल द कैन बी आ यूज बिफोर टू दी आर सिंगुलर काउंटेबल नाउन प्रूरल नाउन नंबर्स एंड अनकाउंटेबल नाउन। हुण याद रखना भी जिहड़ा साडा दा वा कि काउंटेबल नाउन जिन्हां नूं काउंट किया जा सकता जिवें डॉग, प्रूरल नाउनस डॉग्स, ते अनकाउंटेबल नाउन जिवें वाटर जां सनस एक्सेट्रा, इह जिहियां चीज़ां लई भी यूज़ किए जाते। फॉर एग्जाम्पल सॉरी फॉर एग्जाम्पल वी विल यूज़ दी आर द वर्ड इन दी आर स्पेसिफिक थिंग्स लाइक दिस, द सन रोज एट 6:17 दिस मॉर्निंग, दिस इज़ द बॉय। हुण इत्थे सन ते द बॉय ये की ने दो डेफिनेट आर्टिकल्स ने जिहड़े कि काउंटेबल भी ने, ते दूजा की ने ये सिंगुलर नाउनस ने। यूज़ द विद दी नेम्स ऑफ टू दी जोग्राफिकल एरिया, हुण जोग्राफिकल एरिया जिवें इंडिया हो गया, रिवर्स जिहड़ी बड़े बड़े रिवर्स हो गई, माउंटेन रेंज द हिमालय, ग्रुप ऑफ आयरलैंड्स, कैनल्स, ओशियंस। यूज दी द विद दी नेम्स ऑफ दी फेमस बिल्डिंग्स, वर्कस ऑफ आर्ट्स, म्यूजियम्स और मैन्यूमेंट्स। भी ये याद रखना भी द वर्ड्स कि जोग्राफिकल एरियाज बढ़िया सकता, नदियों जुड़ सकता, पहाड़ियों के नाल जुड़ सकता वा, ग्रुप ऑफ आयरलैंड जुड़ सकता वा, नदियों जुड़ सकता, महासागर जुड़ सकता, बिल्डिंग जोड़िया फेमस ने
ਠੀਕ ਹੈ ਜੀ, ਉਹਨਾਂ ਸਾਰੀਆਂ ਚੀਜ਼ਾਂ ਨਾਲ ਕੀ ਜੁੜੇਗਾ, ਤਾਂ ਜੁੜੇਗਾ। ਨੈਕਸਟ ਹੈ ਸਾਡਾ ਇਗਜ਼ਾਮਪਲ ਦਿੱਤੇ ਹੈ, ਜਿਵੇਂ ਅਵਰ ਸ਼ਿਪ ਕ੍ਰੋਸ ਦੀ ਆ ਅੰਟਾਰਟਿਕਾ। ਅੰਟਾਰਟਿਕ ਕੀ ਹੈ, ਕੁਸ਼ਚਨ ਆ, ਇਹ ਸਪੈਸੀਫਿਕ ਆ। ਨੈਕਸਟ ਜਿਹੜੀ ਇਗਜ਼ਾਮਪਲ ਆ, ਆਈ ਵੁੱਡ ਲਾਈਕ ਟੂ ਵਿਜ਼ਿਟ ਦੀ ਆ ਐਲਫਲ ਟਾਵਲ। ਐਲਫਲ ਟਾਵਲ ਕੀ ਆ, ਇੱਕ ਬਿਲਡਿੰਗ ਦਾ ਨਾਮ ਆ ਜਿਹਦੇ ਇਹ ਬਹੁਤ ਜ਼ਿਆਦਾ ਫੇਮਸ ਹੈ। ਆਈ ਹੋਪ ਤੁਹਾਨੂੰ ਦਾ ਵਰਡ ਦਾ ਕਲੀਅਰ ਹੋ ਗਿਆ ਹੋਵੇਗਾ। ਨੈਕਸਟ ਅਸੀਂ ਚੱਲਦੇ ਹਾਂ ਇਨਡੈਫੀਨੇਟ ਆਰਟੀਕਲਸ ਕਰਨੀ। ਦੇਅਰ ਆਰ ਦੀ ਆ ਟੂ ਇਨਡੈਫੀਨੇਟ ਆਰਟੀਕਲ ਇਨ ਦੀ ਇੰਗਲਿਸ਼ ਲੈਂਗੁਏਜ ਵਿਚ ਇਜ਼ ਏ ਐਂਡ ਐਨ ਐਨ ਆ ਡਿਫਰੈਂਸ਼ੀਏਟਿੰਗ ਬਿਟਵੀਨ ਟੂ ਦੀ ਆ ਏ ਐਨ ਔਨ ਦੀ ਆ ਬੇਸਿਸ ਆਫ ਸਾਊਂਡ ਨੋਟ ਔਨ ਦੀ ਆ ਬੇਸਿਸ ਆਫ ਸਪੈਲਿੰਗ। ਹੁਣ ਇਹ ਵਰਡ ਜਿਹੜਾ ਮੈਂ ਤੁਹਾਨੂੰ ਦੱਸਿਆ ਵਾ, ਇੱਕ ਗੱਲ ਤੁਸੀਂ ਹਮੇਸ਼ਾ ਯਾਦ ਰੱਖਣੀ ਆ ਵੀ ਦੋ ਇਨਡੈਫੀਨੇਟ ਆਰਟੀਕਲਸ ਹੁੰਦੇ ਆ ਏ ਐਨ, ਤਾਂ ਅਸੀਂ ਸਿਰਫ ਉਹਨਾਂ ਦੀ ਸਾਊਂਡ ਦੇ ਅਕੋਰਡਿੰਗ ਹੀ ਉਹਨਾਂ ਨੂੰ ਡਿਫਰੈਂਸ਼ੀਏਟ ਜ਼ਿਆਦਾਤਰ ਕੀਤਾ ਜਾ ਸਕਦਾ ਵਾ, ਅਸੀਂ ਉਹਨਾਂ ਦੀ ਸਪੈਲਿੰਗ ਬੇਸ ਦੇ ਉੱਤੇ ਕਦੇ ਵੀ ਨਹੀਂ ਕਰ ਸਕਦੇ। ਸਪੈਲਿੰਗਸ ਦੇ ਉੱਤੇ ਨਹੀਂ ਜਾਣਾ, ਹਮੇਸ਼ਾ ਸਾਊਂਡ ਦੇ ਉੱਤੇ ਹੀ ਜਾਣਾ ਵਾ। ਜਿਵੇਂ ਕਿ ਇਗਜ਼ਾਮਪਲਸ ਨੇ, ਫਸਟ ਸਟਾਰਟ ਕਰਦੇ ਹਾਂ ਵੀ ਐਨ ਐਨ ਇਜ਼ ਯੂਜਡ ਬਿਫੋਰ ਦੀ ਆ ਵਰਡਸ ਵਿਚ ਬਿਗਿਨਸ ਵਿਦ ਦੀ ਆ ਵੋਵਲ ਸਾਊਂਡ ਔਰ ਆ ਵੋਵਲ। ਫੋਰ ਇਗਜ਼ਾਮਪਲ ਐਨ ਆ ਐਪਲ, ਐਨ ਆ ਐਗ, ਐਨ ਆ ਔਰੇਂਜ, ਐਨ ਆ ਐਨ ਆ ਅੰਬਰੇਲਾ, ਐਨ ਆ ਹਾਊਸ ਔਰ ਆਵਰ। ਤਾਂ ਇੱਥੇ ਐਚ ਇਜ਼ ਆ ਮਿਊਟ ਵੈਨ ਵੀ ਪ੍ਰੋਨਾਊਂਸ ਆਵਰਸ ਐਨ ਹੇਅਰੀ ਐਕਸੈਕਟਰਾ। ਵੀ ਇਹ ਕੁਛ ਐਚ ਜਿਹੜੇ ਵਰਡਸ ਹੁੰਦੇ ਆ ਜ਼ਿਆਦਾਤਰ ਉਹ ਕੀ ਹੁੰਦੇ ਆ, ਸਾਊਂਡ ਜਿਹੜੀ ਹੁੰਦੀ ਆ ਉਹਨਾਂ ਦੀ ਮਿਊਟ ਹੁੰਦੀ ਆ, ਤਾਂ ਉਹਦਾ ਜਿਹੜਾ ਨੈਕਸਟ ਵਰਡ ਹੁੰਦਾ ਵਾ ਤਾਂ ਉਹਦੇ ਸਾਊਂਡ ਦੇ ਅਕੋਰਡਿੰਗ ਚੱਲਿਆ ਜਾਂਦਾ ਵਾ। ਹੁਣ ਜੇਕਰ ਕਿਸੇ ਬੱਚਿਆਂ ਨੂੰ ਵੋਵਲਸ ਦਾ ਨਹੀਂ ਪਤਾ ਹੈਗਾ ਤਾਂ ਉਹ ਲਿਖ ਲਓ ਕੀ ਹੁੰਦੇ ਆ, ਏ ਈ ਆਈ, ਸੋਰੀ ਆਈ ਓ ਯੂ। ਇਹ ਜਿਹੜੇ ਫਾਈਵ ਵਰਡਸ ਨੇ, ਜੇਕਰ ਇਹਨਾਂ ਦੀ ਸਾਊਂਡ ਸਾਨੂੰ ਮਿਲੇਗੀ ਏ ਈ ਆਈ ਓ ਯੂ, ਤਾਂ ਇਹ ਸਾਰੇ ਕੀ ਨੇ, ਵੋਵਲ ਸਾਊਂਡਸ ਨੇ। ਜੇਕਰ ਤੁਹਾਨੂੰ ਇਹ ਪ੍ਰੋਨਾਊਂਸੀਏਸ਼ਨ ਦੇ ਵਿੱਚ ਮਿਲਦੇ ਆ ਤਾਂ ਤੁਸੀਂ ਉਦੋਂ ਜਦੇ ਹੀ ਕੀ ਲਗਾ ਲੈਣਾ, ਐਨ ਲਗਾ ਲੈਣਾ। ਜਿਵੇਂ ਫੋਰ ਇਗਜ਼ਾਮਪਲ ਹੀ ਇਜ਼ ਐਨ ਆਨਰੇਬਲ ਪਰਸਨ, ਤਾਂ ਇੱਥੇ ਐਚ ਜਿਹੜੀ ਆ ਉਹ ਸਾਇਲੈਂਟ ਆ, ਤਾਂ ਕਰਕੇ ਉੱਥੇ ਕੀ ਆ ਗਿਆ, ਐਨ ਆ ਗਿਆ। ਨੈਕਸਟ ਹੈਗਾ ਹੀ ਸਾ ਐਨ ਐਲੀਫੈਂਟ। ਹੁਣ ਐਲੀਫੈਂਟ ਦੇ ਵਿੱਚ ਈ ਦੀ ਸਾਊਂਡ ਆਉਂਦੀ ਹੈ ਤਾਂ ਇਸ ਕਰਕੇ ਇੱਥੇ ਕੀ ਆ ਗਿਆ, ਐਨ ਆ ਗਿਆ। ਐਨ ਔਕਸ ਵਾਸ ਈਟਿੰਗ ਗਰਾਸ। ਹੁਣ ਇੱਥੇ ਔਕਸ ਦੇ ਨਾਲ ਕੀ ਆ, ਉਹਦੀ ਆਵਾਜ਼ ਆਉਂਦੀ ਆ, ਕਦੇ ਵੀ ਸਪੈਲ ਦੇ ਉੱਤੇ ਨਹੀਂ ਜਾਣਾ, ਹਮੇਸ਼ਾ ਕੀ ਆ ਸਾਊਂਡਸ ਦੇ ਉੱਤੇ ਜਾਣਾ ਵਾ, ਤਾਂ ਔਕਸ ਦੇ ਵਿੱਚ ਕੀ ਆ ਉਹਦੀ ਸਾਊਂਡ ਆਉਂਦੀ ਆ, ਤਾਂ ਕਰਕੇ ਇੱਥੇ ਕਿਆ, ਐਨ ਆ ਗਿਆ। ਨੈਕਸਟ ਹੈ ਸਾਡੇ ਕੋਲ ਏ ਇਜ਼ ਯੂਜਡ ਬਿਫੋਰ ਟੂ ਦੀ ਆ ਵਰਡਸ ਵਿਚ ਬਿਗਿਨਸ ਵਿਦ ਦੀ ਆ ਕੌਨਸਨੈਂਟ ਸਾਊਂਡ ਔਰ ਆ ਕੌਨਸਨੈਂਟ। ਫੋਰ ਇਗਜ਼ਾਮਪਲ ਅ ਬੋਏ, ਅ ਟਰੀ, ਅ ਬਾਲ, ਅ ਫਲਾਵਰ, ਅ ਹਾਰਸ, ਅ ਹੋਲ, ਅ ਯੂਰਪੀਅਨ ਐਂਡ ਅ ਯੂਨੀਵਰਸਿਟੀ। ਹੁਣ ਇੱਥੇ ਯੂਰਪੀਅਨ, ਜੇਕਰ ਯੂਰਪ ਆ ਜਾਂਦਾ ਤਾਂ ਇਸਦਾ ਮਤਲਬ ਕੀ ਸੀ, ਉਹ ਡੈਫੀਨੇਟ ਆਰਟੀਕਲਸ ਨੇ ਤਾਂ ਉੱਥੇ ਕੀ ਆਉਂਦਾ, ਦਾ ਆਉਂਦਾ। ਬਟ ਇੱਥੇ ਕੀ ਆ, ਯੂਰਪੀਅਨ ਇੱਕ ਪਰਸਨ ਦੇ ਬਾਰੇ ਦੱਸਿਆ ਜਾ ਰਿਹਾ ਜਿਹੜਾ ਕਿ ਸਪੈਸੀਫਿਕ ਨਹੀਂ ਹੈਗਾ, ਤਾਂ ਇੱਥੇ ਕੀ ਆਏਗਾ, ਏ ਆਏਗਾ। ਯੂਨੀਵਰਸਿਟੀ, ਯੂਨੀਵਰਸਿਟੀ ਦੇ ਵਿੱਚ ਜੇ ਤੁਸੀਂ ਸਪੈਲਿੰਗ ਦੇਖੋ ਤਾਂ ਯੂ ਦੇ ਨਾਲ ਹੁੰਦੀ ਆ, ਬਟ ਯੂ ਸਾਇਲੈਂਟ ਆ, ਐਨ ਦੀ ਆਵਾਜ਼ ਆਉਂਦੀ ਆ, ਤਾਂ ਇਸ ਕਰਕੇ ਇੱਥੇ ਏ ਆਏਗਾ। ਇਗਜ਼ਾਮਪਲਸ ਨੇ, ਇਟ ਇਜ਼ ਯੂਜ਼ਫੁਲ ਮੈਡੀਸਨ, ਇਟ ਇਜ਼ ਅ ਯੂਜ਼ਫੁਲ, ਇਟ ਇਜ਼, ਇੱਥੇ ਆ ਪਾਉਣਾ ਭੁੱਲ ਗਿਆ, ਸੋਰੀ, ਇੱਥੇ ਆ ਲਿਖ ਲਿਓ, ਇਟ ਇਜ਼ ਅ ਯੂਜ਼ਫੁਲ ਮੈਡੀਸਨ। ਨੈਕਸਟ ਹੈਗਾ ਹੀ ਇਜ਼ ਅ ਵਨ ਆਈਜ਼ ਪਰਸਨ, ਤਾਂ ਇੱਥੇ ਕੀ ਆ, ਵਨ ਆਈਜ਼ ਪਰਸਨ ਆ, ਅਤੇ ਇੱਥੇ ਏ ਆਇਆ ਕਿਉਂਕਿ ਇੱਥੇ ਕੀ ਆ, ਉਹਦੀ ਆਵਾਜ਼ ਸਾਇਲੈਂਟ ਆ, ਐਨ ਦੀ ਆਵਾਜ਼ ਆ ਰਹੀ ਆ। ਨੈਕਸਟ ਹੈਗਾ ਅ ਯੂਰਪੀਅਨ, ਯੂਰਪੀਅਨ ਦੇ ਵਿੱਚ ਕੀ ਆ, ਯੂ ਅਤੇ ਈ ਦੀ ਸਾਊਂਡ ਨਹੀਂ ਆਉਂਦੀ, ਤਾਂ ਕਰਕੇ ਇੱਥੇ ਕੀ ਆਇਆ, ਏ ਆ ਗਿਆ। ਆਈ ਹੋਪ ਤੁਹਾਨੂੰ ਆਰਟੀਕਲਸ ਦਾ ਜਿਹੜਾ ਟੋਪਿਕ ਆ ਉਹ ਕਲੀਅਰ ਹੋ ਚੁੱਕਿਆ ਹੋਏਗਾ। ਫਿਰ ਵੀ ਜੇਕਰ ਤੁਹਾਨੂੰ ਕਿਸੇ ਚੀਜ਼ ਦੀ ਵੀ ਪ੍ਰੋਬਲਮ ਆ ਰਹੀ ਆ ਤਾਂ ਮੇਰੇ ਕਮੈਂਟ ਬਾਕਸ ਦੇ ਵਿੱਚ ਲਿਖੋ, ਅਤੇ ਆਹ ਮੈਂ ਬੱਚਿਆਂ ਦੇ ਲਈ ਇੱਕ ਐਕਸਰਸਾਈਜ਼ ਛੱਡ ਕੇ ਜਾ ਰਿਹਾ ਵਾਂ, ਤੁਸੀਂ ਇਸ ਐਕਸਰਸਾਈਜ਼ ਨੂੰ ਆਪ ਟਰਾਈ ਕਰਨਾ ਵਾ, ਇਹਦੇ ਆਨਸਰ ਜਿਹੜੇ ਆ ਉਹ ਮੇਰੇ ਕਮੈਂਟ ਬਾਕਸ ਦੇ ਵਿੱਚ ਲਿਖਣੇ ਆ, ਅਤੇ ਜਿਹੜੇ ਬੱਚੇ ਜ਼ਿਆਦਾ ਤੋਂ ਜ਼ਿਆਦਾ ਕਮੈਂਟਸ ਕਰਨੇ ਆ ਅਤੇ ਜਿਹੜੇ ਬੱਚਿਆਂ ਦਾ ਆਨਸਰ ਜ਼ਿਆਦਾਤਰ ਸਹੀ ਹੋਏ, ਤਾਂ ਮੈਂ ਉਹਨਾਂ ਦੇ ਨੇਮ ਆਪਣੀ ਨੈਕਸਟ ਪ੍ਰੀਵੀਅਸ ਵੀਡੀਓ ਦੇ ਲਾਸਟ ਦੇ ਵਿੱਚ ਉਹਨਾਂ ਦੇ ਨਾਮ ਅਨਾਊਂਸ ਕਰਾਂਗਾ, ਤਾਂ ਉਹ ਬੱਚੇ ਉਸ ਉਹਨਾਂ ਨੂੰ ਐਪਰੀਸ਼ੀਏਟ ਵੀ ਕੀਤਾ ਜਾਏਗਾ, ਕਿਉਂਕਿ ਉਹ ਬੱਚਿਆਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ, ਕਿਉਂਕਿ ਉਹ ਸਟੱਡੀ ਨਾਲ ਦੀ ਨਾਲ ਕਰ ਰਹੇ ਨੇ, ਈਵਨ ਲੋਕਡਾਊਨ ਦੇ ਵਿੱਚ ਵੀ, ਅਤੇ ਉਹ ਮੇਰੇ ਨਾਲ ਜੁੜੇ ਹੋਏ ਨੇ, ਅਤੇ ਮੈਂ ਉਹਨਾਂ ਦਾ ਵੀ ਥੈਂਕਸ ਕਰਾਂਗਾ ਵੀ ਜਿਹੜੇ ਮੇਰੇ ਨਾਲ ਜੁੜ ਕੇ ਮੇਰੇ ਨਾਲ ਆਪਣੀ ਸਟੱਡੀ ਨੂੰ ਤਵੱਜੋ ਦਿੰਦੇ ਆ ਅਤੇ ਨਾਲ ਦੀ ਨਾਲ ਸਟੱਡੀ ਕਰਦੇ ਰਹਿੰਦੇ ਆ। ਤਾਂ ਟੈਂਸ ਐਂਡ ਟੈਂਸਿਸ ਨੇ, ਇਟ ਇਜ਼ ਅ ਚੈਲੇਂਜ ਫੋਰ ਆਲ ਦੀ ਸਟੂਡੈਂਟਸ, ਸੋ ਡੂ ਯੂਅਰ ਵਰਕਸ ਐਂਡ ਫਸਟ ਆਫ ਆਲ ਚੈੱਕ ਯੂਅਰ ਆਨਸਰਸ ਬਿਫੋਰ ਡੂਇੰਗ ਦਿਸ ਐਕਸਰਸਾਈਜ਼, ਯੂ ਮਸਟ ਵੀ ਆ ਵਾਚ ਦਿਸ ਵੀਡੀਓ ਟਿਲ ਐਂਡ, ਐਂਡ ਆਫਟਰ ਦੈਟ ਯੂ ਵਿਲ ਬੀ ਟਰਾਈ ਟੂ ਦੀ ਆ ਪੁੱਟ ਦੇਅਰ ਰਾਈਟ ਆਨਸਰਸ ਔਨ ਦਿਸ ਪ੍ਰੈਕਟਿਸਡ ਐਕਸਰਸਾਈਜ਼ ਐਂਡ ਗਿਵ ਯੂਅਰ ਆਨਸਰਸ ਇਨ ਮਾਈ ਕਮੈਂਟ ਬਾਕਸ। ਐਂਡ ਐਟ ਲਾਸਟ ਆਈ ਥੈਂਕਸ ਲੋਟ ਫੋਰ ਵਾਚਿੰਗ ਫੋਰ ਮਾਈ ਸੈਸ਼ਨ, ਐਂਡ ਸ਼ੇਅਰ ਦਿਸ ਸੈਸ਼ਨ ਵਿਦ ਅਦਰਸ, ਐਂਡ ਵੈਨ ਯੂ ਹੈਵ ਬੀਨ ਗੇਨਿੰਗ
एनी काइंड ऑफ नॉलेज, सो प्लीज़ लाइक माई सैशन एंड शेयर विद अदर्स। थैंक्स लॉट वॉचिंग फॉर माई सैशन।